हाँ जी श्रोतियो, तुसीं सुन रहे हो रेडियो चन परदेसी ते मैं गुरप्रीत सिंह चाहल। साडी सांझ पै चुकी है सीनियर अकाली आगू परमान सिंह बंटी रमाणा साहब मेरे नाल लाइन ते जुड़ चुके ने। रमाणा साहब, वाहिगुरु जी का खालसा, वाहिगुरु जी की वाहिगुरु जी फतेह। की फतेह जी, वाहिगुरु जी की फतेह। रमाणा साहब, पंजाब दे मुख मंत्री भगवंत मान साहब नूं पहला एक वार्निंग टाइप एक उन्हां दा संदेश आउंदा अपने साबक उप मुख मंत्री सुखबीर सिंह बादल उन्हां दा कि 10 हाँ दिनां जी दे अंदर अंदर माफ़ी मंगो जिहड़ियां गल्लां तुसीं उस डिबेट दौरान कहियां ने, जिहड़ी कि PAU दे विच पिछले दिनी होई है, पर हाँ जी हाँ उन्हां जी वल्लों कोई जवाब नहीं आउंदा ते आखिरकार अज तुहाडे लीगल सैल वल्लों नोटिस पहुंचदा CM पंजाब नूं ते फिर दोबारा 5 दिन का समा दिता गया। कि ये कानूनी तौर ते जरूरी सी जां की कारण आ? जी बिल्कुल। साडे वकील साहिबान जिहड़ी लीगल टीम है इह उहनां दी राय सी कि एक फॉर्मल लीगल नोटिस जाना बड़ा जरूरी है, जी बिकॉज असी यह माण हानि का केस इस तू बाद कोर्ट के विच दाखिल करन दा फैसला किया। जी ये काम होना बड़ी पहला चाहिदा सी, देखो क्योंकि मुख मंत्री पंजाब जिहड़े है वह जे मतलब अज तक मैं उन्हां दी पॉलिटिक्स नूं डिस्क्राइब करा जी तां केवल ते केवल झूठियां मन घड़त कहानियां घड़ के लोगों से झूठिया तोहमता ला के फॉल्स एलीगेशन ला के, हाँ ठीक है स्टेज परफॉर्मर है एक ये जी आप डिनाई नहीं कर सकते, करियर ही आपका एज स्टेज परफॉर्मर बनाया है, जी सो एज अ स्टेज परफॉर्मर उस चीज़ नू पेश झूठ नू करके ते लोगों नू गुमराह किया अज तक। एंड लोगों जिहड़ी किसी की सियासत जिहड़ी हार्ड अर्नड रेपूटेशन है उन्हों भी डैमेज कर दे, जी सो बड़ी देर ये इग्नोर होंदिया रही गल्लां जिहदा खमियाजा भी सानू भुगतना पिया, नुकसान भी होया, बिकॉज बादल साहब ते सुखबीर जी भगवंत मान अर्गे तो है नहीं गे जिदी मतलब ईगो बड़ी छेती प्रिक हो जाती है या माजना ही है नहीं। मैं एक जेड़ा ट्वीट पिछले दिनी कीता सी 2015 दा जेड़ा यूट्यूब ते एक चल रही सी वीडियो उनू ट्वीट कीता, मेरे ते परचा कीता अरेस्ट हाँ कीता, जी चलो दैट डजंट मैटर सर, मतलब वो मायने नहीं रख दिया, जी मैं तो सिर्फ ओदी सहन शक्ति की थोनू सीमा दस रहा भी इन्नी की है। ते जी जो कुछ अज तक वो बादल साहब बारे इन्हां दे परिवार बारे बोलता रहा है ते वो जी भुल गया सारियां गल्लां वो, ठीक पर है ये ना जी। जिहड़ी सो ए, सियासत ए, ए रमाणा साहब, चीजां जिहड़ी मैं जिहड़ी सियासत गल जिहड़ी कर हुण रहा, जिहड़ी हाँ जी निजता मैं वल नूं जा रही है सियासत, हाँ जी की कहोगे किथे के जाके रुकूगी, की लगदा तुहानूं? एदा ट्रेंड जिहड़ा निजता वल नूं गया है तुसीं देखो, मतलब ये शुरू कित्थों हुंदा है, ये शुरू जी हुंदा है जदों आम आदमी पार्टी आउंदी है, जी ठीक है। कैप्टन अमरिंदर सिंह ने भी निजता वल नूं इस नूं लैके गए, जी ਜਿਹੜੇ ਬਾਦਲ ਸਾਹਿਬ ਦੇ ਵੱਡੇ ਬਾਦਲ ਸਾਹਿਬ ਦੀ ਵਾਈਫ ਤੇ ਸਾਰੇ ਪਰਿਵਾਰ ਤੇ ਪਰਚੇ ਦਰਜ ਕੀਤੇ, ਮੁੜ ਕੇ ਕੋਰਟ ਦੇ ਵਿੱਚੋਂ ਹਾਰੇ ਵੀ ਬਾਦਲ ਸਾਹਿਬ ਨੇ, ਫਿਰ ਮਤਲਬ ਆਪਦਾ ਜਦੋਂ ਕੋਰਟ ਦੇ ਵਿੱਚੋਂ ਕੇਸ ਹੱਕ 'ਚ ਹੋਇਆ ਜਿਹੜਾ ਮਾਨਹਾਨੀ ਦਾ ਦਾਅਵਾ ਕੀਤਾ ਸੀ ਉਹ ਵੀ ਵਾਪਸ ਲਿਆ ਗ੍ਰੇਸ ਦਿਖਾਉਂਦੇ ਜਦੋਂ ਸਰਕਾਰ ਬਣੀ। ਜੀ ਇਹ ਮਤਲਬ ਨਿੱਜਤਾ ਵੱਲ ਨੂੰ ਜਿਹੜੀ ਹੈ ਨਾ ਜੀ, ਜੇ ਤੁਸੀਂ ਜਮ੍ਹਾਂ ਕਰੋ ਪਰਸਨਲ ਪਰਿਵਾਰਾਂ ਤੱਕ ਟਾਰਗੇਟ ਕਰਨ ਵਾਲੀ, ਇਹ ਆਮ ਆਦਮੀ ਪਾਰਟੀ ਦੀ ਸਪੈਸ਼ਲਿਟੀ ਹੈ। ਭਗਵੰਤ ਮਾਨ ਨੇ ਛੱਡਿਆ ਕਿਹਨੂੰ ਹੈ ਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੀ ਲੋਕਾਂ ਨੂੰ ਮਤਲਬ ਪਰਿਵਾਰਾਂ ਨੂੰ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਣੀ ਪੋਲੀਟਿਕਸ ਦੇ ਵਿੱਚ, ਆਪਾਂ ਇੱਕ ਦੂਜੇ ਤੇ ਚਲੋ ਫਿਰ ਵੀ ਕਿਤੇ ਨਾ ਕਿਤੇ ਪੋਲੀਟਿਕਸ 'ਚ ਇਨ ਦਾ ਹੀਟ ਆਫ ਦ ਮੂਮੈਂਟ ਨਿੱਜੀ ਹਮਲੇ ਹੋ ਜਾਂਦੇ ਆ, ਬਟ ਪਰਿਵਾਰਾਂ ਨੂੰ ਲੇਡੀਜ਼ ਨੂੰ ਬੱਚਿਆਂ ਨੂੰ ਵਿੱਚ ਲਿਆਉਣਾ, ਤੇ ਜੀ ਅੱਜ ਅੱਜ ਆਪ ਕਿਸ ਰਾਹ ਤੇ ਚੱਲ ਪਏ ਜੀ, ਇਸ ਗੱਲ ਨੂੰ ਵੀ ਲੋਕਾਂ ਦੇ ਸਾਹਮਣੇ ਹੁਣ ਦੱਸ ਦੇਣ। ਤੇ ਜਿਹੜਾ ਕੋਈ ਹਿੰਮਤ ਕਰਦਾ ਬੋਲਣ ਦੀ ਉਹਦੇ ਤੇ ਪਰਚੇ ਹੁੰਦੇ ਆ, ਇੱਥੇ ਤਾਂ ਕਿ ਦਿੱਲੀ ਤਾਂ ਹੀ ਬੰਦਿਆਂ ਤੇ ਪਰਚੇ ਕਰਕੇ ਚੱਕ ਕੇ ਲਿਆਉਣ ਦੀ ਕੋਸ਼ਿਸ਼ ਕੀਤੀ, ਸੋ ਰਮਾਣਾ ਇਹ ਸਾਹਿਬ, ਕੀ ਲੱਗਦਾ ਤੁਹਾਨੂੰ ਪੰਜਾਬ ਦੇ ਮੁੱਦਿਆਂ ਦੇ ਉੱਤੇ ਸਿਆਸਤ ਹੋ ਰਹੀ ਹੈ ਇਸ ਟਾਈਮ? ਪੰਜਾਬ ਦੇ ਮੁੱਦੇ ਤਾਂ ਪਿੱਛੇ ਹੀ ਛੱਡਤੇ ਜੀ ਇਸ ਸਰਕਾਰ ਨੇ, ਅੱਜ ਇਹਨਾਂ ਦੀ ਕੇਵਲ ਤੇ ਕੇਵਲ ਜਿਹੜੀ ਜੇ ਮੈਂ ਕਹਾਂ ਇਹਨਾਂ ਦੀ ਕਾਰਗੁਜ਼ਾਰੀ ਹੈ ਉਹ ਅਰਵਿੰਦ ਕੇਜਰੀਵਾਲ ਦੀ ਚਮਚਾਗਿਰੀ ਤੇ ਅਰਵਿੰਦ ਕੇਜਰੀਵਾਲ ਦੀ ਇੱਕ ਡਰਾਈਵਰੀ ਤੱਕ ਸੀਮਤ ਰਹਿ ਗਈ ਹੈ। ਹਿੰਦੁਸਤਾਨ ਦੇ ਵਿੱਚ ਕਿਤੇ ਵੀ ਇਲੈਕਸ਼ਨ ਹੁੰਦੀ ਹੈ ਅਰਵਿੰਦ ਕੇਜਰੀਵਾਲ ਨੇ ਜੇ ਜਾਣਾ ਹੁੰਦਾ ਹੈ ਤਾਂ ਉਹ ਪੰਜਾਬ ਦੇ ਲੋਕਾਂ ਦੇ ਪੈਸੇ ਨਾਲ ਜਾਂਦਾ ਹੈ। ਜੀ ਵਾਈ ਸ਼ੁੱਡ ਦ ਪੀਪਲ ਆਫ ਪੰਜਾਬ ਪੇ ਫੋਰ ਅਰਵਿੰਦ ਕੇਜਰੀਵਾਲ ਟਰੈਵਲ, ਮੈਂ ਤਾਂ ਇਹ ਨਹੀਂ, ਸਵਾਲ ਕਰਦਾ। ਪਰ ਜਿਹੜੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਉਹ ਤਾਂ ਕਹਿ ਰਹੇ ਨੇ ਪੰਜਾਬ ਨੂੰ ਮਾਣ ਹੋਣਾ ਚਾਹੀਦਾ ਕਿ ਪੰਜਾਬ ਦੀ ਬੁੱਕਤ ਪੂਰੇ ਦੇਸ਼ ਦੇ ਵਿੱਚ ਹੈ। ਨਹੀਂ ਪੰਜਾਬ ਦੀ ਬੁੱਕਤ ਨਹੀਂ ਨਾ ਪੈ ਰਹੀ, ਪੰਜਾਬ ਦੀ ਬੁੱਕਤ ਕਿਵੇਂ ਪੈ ਗਈ ਜੇ ਪੰਜਾਬ ਸਰਕਾਰ ਦਾ ਇੱਕ ਜਹਾਜ਼ ਕਿਰਾਏ ਤੇ ਲੈ ਕੇ ਅਰਵਿੰਦ ਕੇਜਰੀਵਾਲ ਨੂੰ ਦੇਤਾ, ਪੰਜਾਬ ਦੇ ਲੋਕਾਂ ਦੇ ਪੈਸੇ ਨਾਲ ਦੇਤਾ, ਤੇ ਫਿਰ ਉਹਦੇ ਨਾਲ ਪੰਜਾਬ ਦੀ ਬੁੱਕਤ ਕਿੱਥੋਂ ਪੈ ਗਈ ਜੀ ਸਾਰੇ ਕਿਉਂਕਿ ਦੇ? ਪੰਜਾਬ ਦੇ CM ਸਾਹਿਬ ਉਹਨਾਂ ਰੈਲੀਆਂ ਦੇ ਵਿੱਚ ਖੁਦ ਸ਼ਾਮਲ ਹੁੰਦੇ ਨੇ ਜਿੱਥੇ ਜਾਂਦੇ ਨੇ। ਪੰਜਾਬ ਦੇ CM ਸਾਹਿਬ ਤਾਂ ਇਸ ਕਰਕੇ ਜਾਣੇ ਜ਼ਰੂਰੀ ਹੈ
कि अरविंद केजरीवाल कला तो जा नहीं सकता, बिकॉज पंजाब दे एक्सचेकर चो पैसा जा रहा है, तो पंजाब दा मुख्यमंत्री नाल बड़ा जरूरी है जाना। वो तो एक एज जिवें कहां एक ड्राइवर दे तौर ते जांदा की वक्त पै रही है जी। अज तुसी पंजाब दी देश दे विच वक्त की गल्लां करदे हो, इत्थे पंजाब दे विच वक्त की रह गई है? जेड़े तुसी इशूज नूं लैके सरकार तो सरकार बनन तो पहला विरोधी पार्टियां नूं टारगेट करदे रहे हो, विरोधी धिर हुंदी है कि जिहड़ी हर इक मुद्दे दे उत्ते डट के सामने खड़दी है सरकारां दे। इस टाइम पंजाब दे विच विरोधी धिर दा की रोल है? देखो मैं जे तुसी कहोगे तो फिर मैं कोई गल कहूंगा, तुसी कहोगे अकाली दल दा बुला रहा है तू इस करके बोल रहा है जी। ਤੁਸੀਂ ਦੇਖੋ ਕਾਂਗਰਸ ਦੇ ਤੁਸੀਂ ਇੱਕ ਵਿਰੋਧੀ ਧਿਰ ਦੇ ਵਿਰੋਧੀ ਧਿਰ ਦੇ ਨੁਮਾਇੰਦੇ ਵੀ ਹੋ, ਤੁਸੀਂ ਬੋਲ ਸਕਦੇ ਹੋ। ਮੈਂ ਜਿਹੜੀ ਗੱਲ ਤੇ ਆ ਰਿਹਾ ਜੀ, ਦੇਖੋ ਦੋ ਵਿਰੋਧੀ ਪਾਰਟੀਆਂ ਜੀ, ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ, ਬਿਲਕੁਲ ਓਫੀਸ਼ੀਅਲੀ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਦੀ ਜਿਹੜੀ ਪੋਜੀਸ਼ਨ ਹੈ ਉਹ ਕਾਂਗਰਸ ਪਾਰਟੀ ਕੋਲ, ਬਿਲਕੁਲ। ਪਰ ਅੱਜ ਕਾਂਗਰਸ ਪਾਰਟੀ ਦਾ ਹਾਲ ਕੀ ਹੈ, ਉਹ ਲੋਕਾਂ ਦੇ ਮੁੱਦੇ ਕਿਉਂ ਨਹੀਂ ਚੱਕ ਸਕ ਰਹੀ? ਦੋ ਕਾਰਨ ਹੈ ਉਹਦੇ। ਇੱਕ ਤਾਂ ਜਿਹੜਾ ਇਹਨਾਂ ਦਾ ਅਲਾਇੰਸ ਇੰਡੀਆ ਅਲਾਇੰਸ ਹੈ, ਸੋ ਉਹਦੇ ਵਿੱਚ ਦੋਨੋਂ ਪਾਰਟੀਆਂ ਦੇ ਹਾਈ ਕਮਾਂਡ ਨੇ ਇਹਨਾਂ ਨੂੰ ਨਿਰਦੇਸ਼ ਦਿੱਤੇ ਹੈ ਕਿ ਤੁਸੀਂ ਇੱਕ ਸੀਮਾ ਤੋਂ ਅੱਗੇ ਇੱਕ ਦੂਜੇ ਦੇ ਖਿਲਾਫ ਨਹੀਂ ਬੋਲਣਾ ਜੀ, ਠੀਕ ਹੈ। ਦੂਜਾ ਜਿਹੜੇ ਹੈ ਉਹ ਕਾਂਗਰਸ ਦੇ ਮੰਤਰੀ ਜਿਹੜੇ ਕਰਪਸ਼ਨ ਦੇ ਵਿੱਚ ਰੰਗੇ ਹੋਏ ਹੈ, ਉਹ ਡਰਦੇ ਮਾਰੇ ਨਹੀਂ ਬੋਲ ਰਹੇ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਰਾਜਾ ਵੜਿੰਗ ਸਾਹਿਬ ਦੀ ਬੱਸਾਂ ਦੀ ਬੋਡੀਆਂ ਲੱਗੀਆਂ 800 ਬੱਸ ਸੀ ਪੰਜਾਬ ਸਰਕਾਰ ਨੇ ਖਰੀਦੀ ਉਦੋਂ ਜੀ। ਪੰਜਾਬ ਦੇ ਵਿੱਚ ਬੋਡੀਆਂ ਦੀ ਕੋਟੇਸ਼ਨ ਸਸਤੀ ਆਈ, ਰਾਜਸਥਾਨ ਦੇ ਵਿੱਚ ਹਰ ਬੋਡੀ ਮਗਰ 4 ਲੱਖ ਰੁਪਇਆ ਵੱਧ ਲੱਗਿਆ। ਪ੍ਰਮਾਣਾ ਸਾਹਿਬ ਅੱਛੀਆਂ ਹੋਣਗੀਆਂ, ਕੁਆਲਿਟੀ ਪੱਖੋਂ ਅੱਛੀਆਂ ਹੋਣਗੀਆਂ, ਇਸ ਕਰਕੇ ਗਈ ਹੋਣੀ ਪੰਜਾਬ ਸਰਕਾਰ ਉੱਤੇ। ਮੇਰੀ ਬੇਨਤੀ ਤਾਂ ਸੁਣ ਲਓ ਨਾ, ਠੀਕ ਹੈ ਜੀ। ਅੱਛੀਆਂ ਤਾਂ ਦਿਸ ਗਈਆਂ ਸੀ ਜੀ, ਉਦੋਂ ਹੀ ਵੀਡੀਓਆਂ 4 ਦਿਨਾਂ ਬਾਅਦ ਆਉਣ ਲੱਗ ਗਈਆਂ ਸੀ, ਬਟ 32 ਕਰੋੜ ਰੁਪਈਏ ਦਾ ਫਰਕ ਪਿਆ ਇਕੱਲੀਆਂ ਬੋਡੀਆਂ ਦੇ ਵਿੱਚ। ਕਾਗਜ਼ ਇਨ ਬਲੈਕ ਐਂਡ ਵਾਈਟ ਮੁੱਖ ਮੰਤਰੀ ਕੋਲੇ ਪਏ ਹੈ, ਫਾਈਲ ਨੱਪੀ ਕਿਉਂ ਬੈਠਾ? ਕਿਉਂਕਿ ਫਾਈਲ ਦਿਖਾ ਕੇ ਦਬਕਾ ਮਾਰ ਦਿੰਦੇ ਨੇ, ਫਿਰ ਠੰਡਾ ਜਿਹਾ ਹੋ ਜਾਂਦਾ ਕੰਮ। ਮੈਂ ਕਹਿ ਰਿਹਾ ਬਿਲਕੁਲ ਇਹੀ ਕਹਿ ਰਿਹਾ ਮੈਂ ਐਗਜੈਕਟਲੀ। ਤੁਸੀਂ ਠੀਕ ਹੈ ਉੱਥੇ ਕੈਨੇਡਾ ਹੈਗੇ ਹੋ, ਪਰ ਸਾਡੇ ਨਾਲੋਂ ਲੱਖ ਦਰਜੇ ਸਿਆਣੇ ਹੋ, ਤੁਹਾਨੂੰ ਸਭ ਕੁਝ ਪਤਾ ਲੱਗਦਾ, ਕਿਉਂਕਿ ਜਦੋਂ ਅਸੀਂ ਸੌਂ ਵੀ ਰਹੇ ਹੁੰਦੇ ਹਾਂ ਤੁਸੀਂ ਜਾਗ ਰਹੇ ਹੁੰਦੇ ਹੋ, ਤਾਂ ਤੁਹਾਨੂੰ ਸਾਰਾ ਕੁਝ ਪਤਾ ਲੱਗਦਾ। ਜਿੱਥੋਂ ਤੱਕ ਪੰਜਾਬ ਦੇ ਇਸ਼ੂਜ਼ ਦਾ ਸਵਾਲ ਹੈ, ਠੀਕ ਹੈ ਸਾਡੇ ਕੋਲ ਵਿਧਾਨ ਸਭਾ 'ਚ MLA ਇਕੱਠ ਹੋ ਸਕਦੇ, ਪਰ ਸੜਕ ਦੇ ਉੱਤੇ ਜ਼ਮੀਨੀ ਪੱਧਰ ਤੇ ਜੇ ਲੋਕਾਂ ਦੇ ਇਸ਼ੂਜ਼ ਦੀ ਲੜਾਈ ਲੜ ਰਿਹਾ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ। ਤੁਸੀਂ ਡਰੱਗਸ ਦੇ ਇਸ਼ੂਜ਼ ਤੇ ਦੇਖੋ ਅੱਜ ਹਾਲਾਤ ਕੀ ਹੈ ਪੰਜਾਬ ਦੇ, ਲਾਅ ਐਂਡ ਆਰਡਰ ਦੇਖ ਲਓ ਤੁਸੀਂ, ਗੈਂਗਸਟਰ। ਫਿਰ ਤੁਸੀਂ ਕਿਉਂ ਨਹੀਂ ਸਰਕਾਰ ਨੂੰ ਟਾਰਗੇਟ ਕਰਦੇ? ਤੁਹਾਡੀ ਤਾਂ ਸਰਕਾਰ ਗਈ ਹੋ ਡਰੱਗ ਦੇ ਮਾਮਲੇ ਦੇ ਉੱਤੇ ਸੀ। ਅਸੀਂ ਉਹੀ ਅਸੀਂ ਕਰ ਰਹੇ ਹਾਂ ਨਾ ਜੀ ਹੁਣ, ਬਿਲਕੁਲ ਕਰ ਰਹੇ ਹਾਂ। ਮੈਂ ਉਹੀ ਕਹਿ ਰਿਹਾ ਡਰੱਗਸ ਦਾ ਇਸ਼ੂ, ਲਾਅ ਐਂਡ ਆਰਡਰ ਦਾ ਇਸ਼ੂ, ਗੈਂਗਸਟਰਿਜ਼ਮ ਦਾ ਇਸ਼ੂ, ਐਕਸਟੋਰਸ਼ਨ ਦੇ ਇਸ਼ੂਜ਼, ਜਿਹੜੇ ਪੰਜਾਬ ਨਾਲ ਇਹਨਾਂ ਨੇ ਵਾਅਦੇ ਕੀਤੇ ਸੀ, 1000 ਰੁਪਇਆ ਬੀਬੀਆਂ ਨੂੰ ਦੇਣ ਦਾ ਵਾਅਦਾ ਕੀਤਾ ਸੀ, ਜਿਹੜੇ ਇਹਨਾਂ ਦੇ ਫੇਲਡ ਪ੍ਰੋਮਿਸਿਜ਼ ਹੈ ਉਹਨਾਂ ਇਸ਼ੂਜ਼ ਤੇ ਅੱਜ ਟਾਰਗੇਟ ਕੋਈ ਕਰ ਰਹੀ ਹੈ ਪਾਰਟੀ, ਜਾਂ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਹੀ ਕਰ ਰਹੀ ਹੈ। ਤੇ ਦੂਜੇ ਪਾਸੇ ਵਿਕਰਮ ਮਜੀਠੀਆ ਸਾਹਿਬ ਕੱਲ ਪ੍ਰੈਸ ਦੇ ਸਾਹਮਣੇ ਆਉਂਦੇ ਨੇ, ਇੱਕ ਪੈਨ ਡਰਾਈਵ ਲੈ ਕੇ ਆਉਂਦੇ ਨੇ, ਤੇ ਉੱਥੇ ਉਹ ਜਦੋਂ ਕਹਿੰਦੇ ਨੇ ਵੀ ਮੈਂ ਕੋਲੇ ਪੈਨ ਡਰਾਈਵ ਮੁੱਖ ਮੰਤਰੀ ਸਾਹਿਬ ਲੈਣ, ਤੇ ਉਹਦੇ ਉੱਤੇ ਵੀ ਕਿੰਤੂ ਪਰੰਤੂ ਹੋ ਰਿਹਾ, ਕਹਿੰਦੇ ਵੀ ਅਗਰ ਹੈ ਇਹ ਚੀਜ਼ ਤਾਂ ਉਹ ਕਿਉਂ ਨੀ ਖੁਦ ਜਾ ਕੇ ਦਿੰਦੇ ਸੀਐਮ ਸਾਹਿਬ ਦੇ ਪ੍ਰੋਗਰਾਮਾਂ ਬਾਰੇ, ਕਿਹੜਾ ਮਜੀਠੀਆ ਸਾਹਿਬ ਨੂੰ ਨਹੀਂ ਪਤਾ? ਇਹ ਵੀ ਕਰ ਲਾਂਗੇ ਜੀ, ਪਹਿਲਾਂ ਦੇਖੋ ਟੈਲੀਫੋਨ ਵੀ ਉਹਨਾਂ ਨੇ ਚਲਦੀ ਪ੍ਰੈਸ ਕਾਨਫਰੰਸ ਚ ਕੀਤਾ ਸੀ, ਮੁੱਖ ਮੰਤਰੀ ਸਾਹਿਬ ਲਾਈਨ ਤੇ ਹੀ ਨੀ ਆਉਂਦੇ, ਉਹ ਮਤਲਬ ਜਾਂ ਤਾਂ ਪਤਾ ਨੀ ਪੈਨ ਡਰਾਈਵ ਤੋਂ ਹੀ ਉਹਨਾਂ ਨੂੰ ਡਰ ਲੱਗਦਾ ਵੀ ਪਤਾ ਨੀ ਕੀ ਇਹਦੇ ਵਿੱਚ ਹੈਗਾ ਜੀ। ਸੋ ਮੁੱਖ ਮੰਤਰੀ ਸਾਹਿਬ ਨੂੰ ਕੰਟੈਕਟ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਨਹੀਂ ਹੋਣਗੇ ਤਾਂ ਫਿਰ ਕਿਤੇ ਨਾ ਕਿਤੇ ਪ੍ਰੋਗਰਾਮ ਤੇ ਜਾ ਕੇ ਵੀ ਦੇ ਦਿਆਂਗੇ। ਅੱਜ ਮਨਪ੍ਰੀਤ ਮੰਨਾ ਦਾ ਇੱਕ ਬਿਆਨ ਆਇਆ, ਉਹ ਕਹਿੰਦਾ ਵੀ ਮੈਨੂੰ ਪਤਾ ਵੀ ਮੇਰੇ ਨਾਲ ਚੱਲੋ, ਵੀ ਮੈਂ ਤੁਹਾਨੂੰ ਨਾਲ ਲੈ ਕੇ ਜਾਂਦਾ ਮਜੀਠੀਆ ਸਾਹਿਬ, ਅੰਮ੍ਰਿਤਸਰ ਦੇ 2 ਟੂਰ ਪ੍ਰੋਗਰਾਮ ਦੱਸੇ ਆ, ਔਰ 2 ਐਸੇ ਅਧਿਕਾਰੀਆਂ ਦੇ ਨੰਬਰ ਉਹ ਕਹਿੰਦੇ ਮੈਂ ਦੇ ਰਿਹਾ ਤੁਹਾਨੂੰ, ਤੁਹਾਡੇ ਵਟਸਐਪ ਤੇ ਭੇਜ ਦਿੰਦਾ, ਜਿਹੜੇ ਹਰ ਵਕਤ ਸੀਐਮ ਸਾਹਿਬ ਦੇ ਨਾਲ ਰਹਿੰਦੇ ਨੇ, ਤੇ ਕਹਿੰਦੇ ਤੁਸੀਂ ਕਿਉਂ ਨਹੀਂ ਭੇਜਦੇ? ਦੇਖੋ ਜੇ ਸਾਨੂੰ ਨੰਬਰ ਹੈ ਨਾ ਜੀ, ਨੰਬਰ ਮਨਪ੍ਰੀਤ ਮੰਨਾ ਜੀ ਤੋਂ ਲੈਣ ਦੀ ਲੋੜ ਨਹੀਂ ਹੈ, ਨੰਬਰ ਅਸੀਂ ਵੀ ਕਰ ਲਾਂਗੇ, ਅਫਸਰ ਤਾਂ ਉਹੀ ਹੈ, ਅਫਸਰ ਕਿਹੜਾ ਗਾਂ ਇੱਥੇ, ਅਫਸਰ ਤੁਹਾਡੇ ਟਾਈਮ ਦੇ ਨੇ, ਉਹ ਕਿਹੜਾ ਬਦਲ ਗਿਆ? ਉਹ ਕੋਈ ਇਸ਼ੂ ਨਹੀਂ ਹੈ, ਬਟ ਠੀਕ ਹੈ ਪਹਿਲਾਂ ਟੈਲੀਫੋਨ ਤੇ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਨੀ ਜਿੱਥੇ ਉਹਨਾਂ ਦੇ ਪ੍ਰੋਗਰਾਮ ਹੋਏ ਉੱਥੇ ਜਾ ਕੇ ਵੀ ਜ਼ਰੂਰ ਉਹਨਾਂ ਨੂੰ ਪੈਨ ਡਰਾਈਵ ਦੇਵਾਂਗੇ। ਫਿਰ ਪਰ ਫਿਰ ਇਸ਼ੂ ਇਹ ਹੈ ਨਾ ਜੀ, ਹੁਣ ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਪਸੰਦ ਹੈ, ਵੀਡੀਓ ਤਾਂ ਕਟਾਰੂ ਚੱਕਦੀ ਵੀ ਆਈ ਸੀ, ਕੀ ਕੀਤਾ ਜੀ ਉਹਦੇ ਤੇ ਐਕਸ਼ਨ ਲਿੱਤਾ? ਕੀ ਇਹ ਸ਼ੋਰ ਕਰਨਗੇ ਕਿ ਇਸ ਵੀਡੀਓ ਤੇ ਵੀ ਐਕਸ਼ਨ ਲੈਣਗੇ? ਪਰ ਇਹ ਜਿਹੜੀ ਸਿਆਸਤ ਹੈ ਖਾਸ ਤੌਰ ਦੇ ਉੱਤੇ ਨਿਗਾਰ ਵਾਲੀ ਸਿਆਸਤ, ਰਮਾਣਾ ਸਾਹਿਬ ਆਪਾਂ ਸ਼ੁਰੂਆਤ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਆਖਿਰ ਰੁਕੂਗੀ ਕਿੱਥੇ ਜਾ ਕੇ? ਬਾਈ ਜੀ ਮੈਂ ਇੱਕ ਚੀਜ਼ ਜ਼ਰੂਰ ਕਹਿਣੀ ਚਾਹੁੰਦਾ, ਦੇਖੋ ਜਿਹੜੇ ਪੋਲੀਟੀਕਲ ਬੰਦੇ ਹੈ
ਉਹ ਰੋਲ ਮਾਡਲ ਹੋਣੇ ਚਾਹੀਦੇ ਆ ਪੰਜਾਬ ਕਿਸੇ ਵੀ ਸੂਬੇ ਦੇ ਨੌਜਵਾਨ ਵਾਸਤੇ, ਕਿਸੇ ਵੀ ਸੂਬੇ ਦੇ ਲੋਕਾਂ ਵਾਸਤੇ। ਹੁਣ ਜਿਹੋ ਜਿਹੀਆਂ ਮਤਲਬ ਜੇ ਮੈਂ ਕਵਾਂ ਮੋਰਲੀ ਗੰਦੀਆਂ ਵੀਡੀਓਜ਼ ਜਾਂ ਮੋਰਲੀ ਕਰਪਟ ਜਿਹੜੇ ਬੰਦੇ ਆ ਉਹਨਾਂ ਦੀਆਂ ਵੀਡੀਓਜ਼ ਆ ਰਹੀਆਂ ਹੈ, ਕੀ ਆਪਾਂ ਮਤਲਬ ਯੂ ਡੂ ਵੀ ਵਾਂਟ ਆਰ ਯੰਗਸਟਰਸ ਟੂ ਫੋਲੋ ਦੀਸ ਪੀਪਲ? ਪਰ ਇਹ ਵੀਡੀਓਜ਼ ਤੁਹਾਡੇ ਕੁਛ ਲੋਕਾਂ ਦੀਆਂ ਵੀ ਆਈਆਂ, ਕਾਂਗਰਸ ਦੀਆਂ ਵੀ ਆਈਆਂ, ਤੇ ਪਰ ਇਹ ਜਿਹੜਾ ਇੱਕ ਤਾਂ ਕਿਰਦਾਰ ਕੁਛ ਇੱਕ ਤਰ੍ਹਾਂ ਦਾ ਕਿਰਦਾਰ ਤੋਂ ਗਿਰੀਆਂ ਹੋਈਆਂ ਗੱਲਾਂ ਸਾਰੀਆਂ। ਦੇਖੋ ਜੇ ਕਿਸੇ ਦੀ ਆਈ ਕਿਸੇ ਵੇਲੇ ਤਾਂ ਉਹਦੇ ਤੇ ਐਕਸ਼ਨ ਵੀ ਹੋਇਆ, ਠੀਕ ਹੈ, ਸੋ ਉਹ ਬੰਦਿਆਂ ਨੂੰ ਸਜ਼ਾ ਵੀ ਭੁਗਤੀ ਹੈ। ਮੈਂ ਤਾਂ ਇਹ ਪੁੱਛਦਾ ਵੀ ਇੱਕ ਹੈਲਪਲੈਸ ਬੰਦੇ ਨੂੰ ਤੁਸੀਂ ਐਕਸਪਲੋਇਟ ਕਰੋ ਇੱਕ ਵਜ਼ੀਰ ਹੁੰਦਿਆਂ, ਤਾਂ ਆਪਾਂ ਨੂੰ ਪਤਾ ਹੀ ਹੈ ਕਟਾਰੂ ਚੱਕ ਦੀ ਵੀਡੀਓ ਕਿਹਨੇ ਨਹੀਂ ਦੇਖੀ, ਇਹ ਵੀ ਦੇਖ ਲਓਗੇ ਤੁਸੀਂ, ਇਹ ਵੀ ਸਿਮਿਲਰ ਹੀ ਹੈ, ਠੀਕ ਹੈ ਨਾ ਜੀ, ਇਹ ਵੀ ਦੇਖੋਗੇ ਕਿ ਫਿਰ ਮੁੱਖ ਮੰਤਰੀ ਐਕਸ਼ਨ ਲਊਗਾ ਕਿ ਪੰਜਾਬ ਇਹਨਾਂ ਕੰਮਾਂ ਵਾਸਤੇ ਜਾਣਿਆ ਜਾਊਗਾ ਹਿੰਦੁਸਤਾਨ ਤੇ ਦੇਸ਼ ਵਿਦੇਸ਼ ਦੇ ਵਿੱਚ, ਕਿ ਉੱਥੋਂ ਦੇ ਜਿਹੜੇ ਮੰਤਰੀ ਹੈ ਕਿਹੋ ਜਿਹੇ ਕਾਰੇ ਕਰੀ ਜਾਂਦੇ ਆ ਬੈਠੇ ਉੱਥੇ ਜੀ। ਸੋ ਰਮਨ ਸਾਹਿਬ, ਲਾਸਟ ਦੇ ਵਿੱਚ ਕਿ ਇਹ ਜਿਹੜਾ ਅੱਜ ਲੀਗਲ ਨੋਟਿਸ ਤੁਸੀਂ ਭੇਜਿਆ ਸ਼੍ਰੋਮਣੀ ਅਕਾਲੀ ਦਲ ਲੀਗਲ ਸੈੱਲ ਵੱਲੋਂ ਪੰਜਾਬ ਦੇ ਸੀਐਮ ਭਗਵੰਤ ਮਾਨ ਸਾਹਿਬ ਨੂੰ, ਤੇ ਇਹ ਇੱਕ ਸਿਆਸੀ ਤਾਨੀ ਜਾਂ ਇੱਕ ਸਿਰਫ ਜਿਹਦੇ ਉੱਤੇ ਅੱਗੇ ਕਾਰਵਾਈ ਵੀ ਕਰੋਗੇ ਅੱਗੇ ਚੱਲ ਕੇ? ਬਈ ਜੀ, ਇਹਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ। ਬੜੀ ਲੀਵੇ ਦੇਤੀ ਪ੍ਰਧਾਨ ਸਾਹਿਬ ਹੋਰਾਂ ਨੇ, ਚਲੋ ਬਾਲ ਸਾਹਿਬ ਇਸ ਦੁਨੀਆਂ 'ਚ ਨਹੀਂ ਰਹੇ, ਬਹੁਤ ਚੀਜ਼ਾਂ ਓਵਰਲੁੱਕ ਕੀਤੀਆਂ ਜਿਹੜੀ ਇਹ ਗੰਦੀ ਛੰਡ ਪੱਕਦੇ ਰਹੇ ਹੈ ਜੀ, ਸੋਰੀ ਮੈਂ ਇਹ ਲਫ਼ਜ਼ ਵਰਤ ਰਿਹਾ, ਬਟ ਸਾਰਿਆਂ ਨੇ ਫਿਰ ਇਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਠੱਲ ਪਾਉਣੀ ਪਊਗੀ ਐਂਡ ਯੂ ਵਿਲ ਹੈਵ ਟੂ ਟੇਕ ਐਕਸ਼ਨ ਅਗੇਂਸਟ ਦੈਮ। ਜਦੋਂ ਬਿਲਕੁਲ ਬੇਬੁਨਿਆਦ ਝੂਠੀਆਂ ਮਨ ਘੜਤ ਗੱਲਾਂ ਕਰਦੇ ਹੋ ਤੁਸੀਂ, ਤੇ ਤੁਸੀਂ ਲੋਕਾਂ ਨੂੰ ਉਹ ਗੱਲਾਂ ਸੁਣਾ ਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ, ਦੈਨ ਵੀ ਵਿਲ ਟੇਕ ਐਕਸ਼ਨ। ਜਿੱਥੋਂ ਤੱਕ ਮੇਰੀ, ਮੈਂ ਲੀਗਲ ਨੋਟਿਸ ਹਜੇ ਪੜਿਆ ਨਹੀਂ, ਬਟ ਕੱਲ ਹਾਂ ਡਿਸਕਸ ਹੋ ਰਿਹਾ ਸੀ, ਆਈ ਥਿੰਕ 5 ਵਰਕਿੰਗ ਡੇਜ਼ ਦਾ ਸਮਾਂ ਦਿੱਤਾ, ਆਈਦਰ ਅਪੋਲੋਜਾਈਜ਼ ਕਰਨ ਨਹੀਂ ਤਾਂ ਫਿਰ ਕਚਹਿਰੀ ਦੇ ਵਿੱਚ ਹੀ ਮਿਲਾਂਗੇ ਜੀ। ਸੋ ਦੇਖਦੇ ਹਾਂ ਇਹਨਾਂ ਕੀ ਜਵਾਬ ਸੀਐਮ ਸਾਹਿਬ ਵੱਲੋਂ ਆਉਂਦਾ, ਤੇ ਅਗਲਾ ਜੋ ਵੀ ਇਹਦੇ ਉੱਤੇ ਹੋਏਗੀ ਫਰਦਰ ਕਾਰਵਾਈ ਉਹਦੇ ਉੱਤੇ ਫਿਰ ਅੱਗੇ ਚੱਲ ਕੇ ਤੁਹਾਡੇ ਨਾਲ ਕਰਾਂਗੇ ਗੱਲਬਾਤ। ਅਰਮਾਨ ਸਾਹਿਬ, ਅੱਜ ਇੱਕ ਬਿਲਕੁਲ ਇਹ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਜੁੜੇ ਰੇਡੀਓ ਚੰਨ ਪਰਦੇਸੀ ਦੇ ਨਾਲ। ਧੰਨਵਾਦ ਜੀ ਤੁਹਾਡਾ ਬਹੁਤ, ਤੁਸੀਂ ਇਸ ਲਾਇਕ ਸਮਝਿਆ ਕਿ ਮੈਨੂੰ ਵੀ ਆਪਦੇ ਸ਼ੋਅ ਤੇ ਲਓ, ਬਹੁਤ ਧੰਨਵਾਦ ਜੀ। ਜੀ ਸ਼ੁਕਰੀਆ ਅਰਮਾਨ ਸਾਹਿਬ, ਥੈਂਕ ਯੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।